بسم اللہ الرحمن الرحیم. السلام علیکم میری کاشتکار بھائیو. ڈرپ ایریگیشن آپ پیچھے میرے ویڈیو میں بنا کے لائی ہوئی ہے. ڈرپ ایریگیشن جڑے دوست میرے استعمال کردے ہیں تو انہوں جا کے پوچھو کہ ڈرپ ایریگیشن کا کوئی فائدہ ہے کیا. ڈرپ ایریگیشن گھاٹے والا سودا رہی جڑے دوست جنہوں کو ڈرپ ایریگیشن لگی ہوئی ہے انہوں پوچھو. پھر ڈرپ ایریگیشن نال ہر چیز کی بچت ہے, کھاد کی بچت ہے, سپرے کی بچت ہے, پانی کی بچت ہے. یہ فصل دگنی ہوتی ہے ڈرپ ایریگیشن. ڈرپ ایریگیشن خود فصل کی نمی برقرار رکھتی ہے. ڈرپ ایریگیشن کے بہت سارے فائدے ہیں. ڈرپ ایریگیشن اگر لا لی جائے تو کئی سال تک تمہیں ضرورت نہیں پہ دوبارہ لاؤن کی. پیپ عام لب جاتا ہوں, سارے پاکستان چ بھی بن لگ پیا تو باہر بھی باہروں بھی لب جاتا. ڈرپ ایریگیشن دو تین قسم کی ہے, ایک دے بچ زمین چ دب دیو پیپ اپنے آپ ہی نمی جاتی ہے. ایک ڈرپ ایریگیشن آ وہ اتنے وہ ٹرپر لگے ہے وہ تارا بج کے پتلا پتلا پانی جانا. ایک ٹرپ ایریگیشن انہوں کے اگے بال لگے ہوں تبکا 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 چلتا رہتا. یہ جڑا نظام آ یہ بہت بہترین آ. کئی طریقے نہ پھر یہ گاہ استعمال کیتا جاتا, رین گن نہ بھی لگے جا جڑا بارش والا سسٹم کہتے ہیں وہ بھی چلتا. یہ سارے فائدے مند ہے. صرف آج کھالے والا پانی آ ٹیوب ویل لائے آ یہ تھوڑے ملکوں چ سارے ملکوں چ نہیں تو اور لوگ جڑے ٹیوب ویل لاؤندے سی نا وہ بھی ہٹ گئے ہولی ہولی چھڑتے جاندے آ. انڈیا دے وچ کوئی ٹیوب ویل 6 inches کا نہیں میں لگا اج تک دیکھا. بہت 2 inches کے 3 inches کے ٹیوب ویل لگے 12-12 kilos کے انہوں نے بمبیاں سادے ہے وہ بمبیاں لائی ہوئی اتنے تو بجلی فری ہے. میں اتنے سارے جانا جب میں جانا انڈیا نا تو میں سارے زمینداروں کے چکر لگا ہوں. تو یہ ساڈا زمیندار کسی کام کا بھی نہیں, محنت کش محنت بہت کرتے ہیں سارے میرے کسان جڑے ہیں یہ محنت بہت کرتے ہیں پاکستان کے تو بار اینی کامیابی نہیں. اگر یہی ٹرپ ایریگیشن لگا یا لایا جائے تو یہ سانو ساڈے کسان دنیا تو اگے ہون گے کیونکہ ساڈے کسان جے تے زیادہ محنت کرتے ہیں. تو یہ ٹرپ ایریگیشن لاؤ زمین لیبل کرن دی ضرورت ہی نہیں پیندی. زمین جڑا وا وہ کرایا ایڈا پھیرن کی لوڑ ہی نہیں پی, بٹا بنے بناؤ کی لوڑ ہی نہیں پی, کھالے بناؤ کی لوڑ ہی نہیں پی, نہ کھالا ہو کھانا پو. یہ ٹرپ ایریگیشن نے سارا سب سر جا. یہ آلو کی پیداوار بہت ہی ہے تو ہور فصلوں کی بھی بہت ودیا پیداوار ہوتی ہے. پھر پانی جدہ کا مرضی ہے, ہوں کئی علاقے سارے ایسے ہے جتھے ٹیوب ویل لگتا ہی نہیں, لوگوں نے پانی کھارا وا وہ اس وجہ سے ٹیوب ویل ہی لاؤ گے. تو وہ اگر ٹرپ ایریگیشن لاؤ گے تو ٹرپ ایریگیشن نے صرف ٹرپ ایریگیشن کا کام نمی دینا. تو کھارا پانی ہوے چاہے کوڑا پانی ہوے تو وہ نمی ہوتی ہے. جی اگر دیکھو تو ڈر ہوئے گا لے بھی ساری خریا فصل ہونی کہ نہیں ہونی, وہ ایک تجربہ دیکھ لو. پنڈا تھاواں نالیاں ہوندیاں نا نالیاں باہر گندا پانی جڑا اپنا نلکیاں نلکیاں کا پانی جڑا باہر نکلتا
ਬਾਥਰੂਮਾਂ ਦਾ ਪਾਣੀ ਬਾਹਰ ਨਿਕਲਦਾ, ਉਹ ਉਹਦੇ ਘਾਹ ਨਾਲ ਜੰਮਦਾ, ਘਾਹ ਕਿੱਦਾਂ ਜੰਮਿਆ ਹੁੰਦਾ ਹਰਾ ਕਚਾ, ਉਹ ਕਿਉਂ ਜੰਮਦਾ? ਉਹ ਸਿਰਫ ਨਮੀ ਚਾਹੀਦੀ ਇਹ ਤਜਰਬਾ। ਫਿਰ ਮੈਂ ਇਹ ਨਹੀਂ ਹੈਗਿਆ ਵੀ ਦੇਖ ਕੇ ਬਣਾ ਲਈ ਵੀਡੀਓ, ਮੈਂ ਤਜਰਬਾ ਕੀਤਾ। ਮੈਂ ਉਕਾੜ ਦੇ ਲਾਗੇ, ਹਾਲੇ ਵੀ ਜ਼ਮੀਨ ਹੈਗੀ ਆ, ਮੈਂ ਜ਼ਮੀਨ ਵਾਹੀ ਕੀਤੀ ਉੱਥੇ, ਉਹ ਮੈਂ ਹੁਣ ਜ਼ਮੀਨ 'ਤੇ ਵੇਚ ਦਿੱਤੀ। ਅਤੇ ਉਹ ਉੱਥੇ ਪਾਣੀ ਜਿਹੜਾ ਜ਼ਬਾਨ ਉੱਤੇ ਵੀ ਰੱਖੇ, ਇੱਦਾਂ ਸਾੜ ਪੈਂਦਾ ਜਿੱਦਾਂ ਜ਼ਬਾਨ ਸਾੜ ਗਈ ਹੁੰਦੀ, ਇੱਦਾਂ ਦਾ ਕੌੜਾ ਪਾਣੀ। ਉੱਥੇ ਮੈਂ ਸਾਰੀਆਂ ਫਸਲਾਂ ਲਾਈਆਂ, ਨਰਮਾ ਵੀ ਲਾਇਆ, ਕਮਾਦ ਵੀ ਲਾਇਆ, ਮਕਈ ਵੀ ਲਾਈ, ਔਰ ਗਾਜਰਾਂ ਵੀ ਲਾਈਆਂ, ਮੂਲੀਆਂ ਵੀ ਲਾਈਆਂ, ਆਲੂ ਵੀ ਲਾਏ, ਔਰ ਬਿਹਤਰੀਨ ਹੋਈ। ਅਤੇ ਇੱਥੋਂ ਮੈਂ ਸਮਝਦਾ ਵੀ ਤੁਸੀਂ ਟ੍ਰਿਪ ਇਰੀਗੇਸ਼ਨ ਲਾਓ, ਜਿੱਥੇ ਹੁਣ ਪਾਣੀ ਥੋੜ੍ਹਾ ਵਾ, ਜਿੱਥੇ ਪਾਣੀ ਲਾਉਣਾ ਹੁਣ ਬਲੋਚਿਸਤਾਨ ਦੇ ਵਿੱਚ ਆ, ਉੱਥੇ ਪਾਣੀ ਬਹੁਤ ਦੂਰ ਆ, ਪਾਣੀ ਬੜਾ ਬੜਾ ਡੂੰਘਾ ਕਰਨਾ ਪੈਂਦਾ। ਉਹ ਅਗਰ ਇੱਕ ਟੂਵੈਲ 2 ਇੰਚੀ ਦਾ ਵੀ ਲੱਗ ਜਾਏ ਤਾਂ 100 ਕਿੱਲਾ ਪਾਣੀ ਜ਼ਮੀਨ ਬਿਹਤਰੀਨ ਆਬਾਦ ਕਰ ਸਕਦੇ ਟ੍ਰਿਪ ਇਰੀਗੇਸ਼ਨ। ਹੁਣ ਮੈਂ ਬਲੋਚਿਸਤਾਨ ਵੀ ਦੇਖਿਆ ਵਾ, ਕਈ ਜਗ੍ਹਾ 'ਤੇ ਬਾਗ ਬੂਗ ਲੱਗੇ ਆ, ਉਹ ਪਾਣੀ ਜਮ੍ਹਾਂ ਕਰਦੇ, ਤਲਾਬ ਬਣਾਏ ਆ, ਪਾਣੀ ਜਮ੍ਹਾਂ ਕਰਦੇ ਰਹਿੰਦੇ, ਕਹਿੰਦੇ ਫਿਰ ਮੁੜ ਕੇ ਛੱਡਦੇ ਪਾਣੀ ਖਾਲੀ, ਫਿਰ ਵੀ ਖਾਲੀਆਂ 'ਚ। ਅਗਰ ਉਹੋ ਹੀ ਟ੍ਰਿਪ ਇਰੀਗੇਸ਼ਨ ਲਾਉਣ ਤਾਂ ਟ੍ਰਿਪ ਇਰੀਗੇਸ਼ਨ ਨਾਲ ਬੜਾ ਬਿਹਤਰੀਨ ਕੰਮ ਹੁੰਦਾ। ਉਹ ਪਹਿਲੇ ਕਿਸੇ ਜ਼ਮਾਨੇ 'ਚ ਉਹਨਾਂ ਟ੍ਰਿਪ ਇਰੀਗੇਸ਼ਨ ਤੋਂ ਲਾਸਟ ਜਗ੍ਹਾ ਫੇਲ ਹੋ ਗਿਆ। ਕਿਉਂ ਫੇਲ ਹੋਇਆ? ਉਹ ਤਾਂ ਗੌਰਮੈਂਟ ਦੇ ਖਾਤੇ ਇੱਦਾਂ ਦੀ ਆ, ਗੌਰਮੈਂਟ ਦੇ ਖਾਤਿਆਂ 'ਚ ਚੀਜ਼ਾਂ ਫੇਲ ਹੀ ਹੋ ਜਾਂਦੀਆਂ। ਹੁਣ ਕਾਮਯਾਬ ਆ, ਇਹ ਸਾਡੇ ਮੇਰੇ ਇੱਥੇ ਲਾਗੇ ਆ, ਮੈਂ ਆਹ ਹੁਣ ਆਹ ਜਿਹੜੀ ਵੀਡੀਓ ਪਿੱਛੇ ਬਣਾਈ ਆ, ਇਹ ਮੈਂ ਇੱਥੇ ਟ੍ਰਿਪ ਇਰੀਗੇਸ਼ਨ ਸਾਡੇ ਲਾਗੇ ਲੱਗਾ, 9-10 ਕਿੱਲੇ ਉਹਨਾਂ ਨੇ ਲਾਇਆ ਹੋਇਆ। ਸ਼ਿਮਲਾ ਮਿਰਚਾਂ ਲਾਈਆਂ, ਕੋਈ ਲਸਣ ਲਾਇਆ, ਕੋਈ ਹੋਰ ਮੂਲੀਆਂ ਛਾਲੀਆਂ ਲਾਈਆਂ, ਅਤੇ ਹੋਰ ਬੜਾ ਬਿਹਤਰੀਨ ਆ। ਅਤੇ ਇਹ ਹੋਰ ਵੀ ਬਹੁਤ ਲੋਕਾਂ ਨੇ ਟ੍ਰਿਪ ਇਰੀਗੇਸ਼ਨ ਹੁਣ ਲਾਏ ਆ, ਅਤੇ ਇਹ ਟ੍ਰਿਪ ਇਰੀਗੇਸ਼ਨ ਜ਼ਰੂਰ ਲਾਓ। ਟ੍ਰਿਪ ਇਰੀਗੇਸ਼ਨ ਦਾ ਬਹੁਤ ਸਾਰਾ ਫਾਇਦਾ, ਬਹੁਤ ਸਾਰਾ ਫਾਇਦਾ, ਥੋੜ੍ਹਾ ਜਿਹਾ ਪੈਸਾ ਨਹੀਂ, ਫਸਲ ਵੀ ਚੰਗੀ ਹੁੰਦੀ ਆ, ਅਤੇ ਇਹਦੇ ਨਾਲ ਪੈਦਾਵਾਰ ਵੀ ਜ਼ਿਆਦਾ ਆ, ਅਤੇ ਦੂਸਰੀ ਖਰਚਾ ਵੀ ਘੱਟ ਆ, ਅਤੇ ਨਾਲ ਤੁਸੀਂ ਵੈਸਟ ਡੀਕੰਪੋਜ਼ਰ ਇਸਤੇਮਾਲ ਕਰੀਓ, ਤੁਹਾਨੂੰ ਖਾਦ ਦੀ ਕੋਈ ਲੋੜ ਨਹੀਂ ਪੈਣੀ। ਅਤੇ ਇਹ ਦੇਖੋ ਕਰਕੇ, ਜਿਹਦੇ 'ਚ ਜਿਹਦਾ ਹੋਇਆ ਲੱਗਾ ਉਹਦਾ ਜਾ ਕੇ ਦੇਖੋ ਵੀ ਕੈਸਾ ਹੋਇਆ, ਫਿਰ ਇਹਨੂੰ ਤੁਸੀਂ ਸਮਾਨ ਇੱਥੋਂ ਲੱਭ ਜਾਂਦਾ ਟ੍ਰਿਪ ਇਰੀਗੇਸ਼ਨ ਦਾ, ਜਿੱਦਾਂ ਦਾ ਟ੍ਰਿਪ ਇਰੀਗੇਸ਼ਨ ਲਾਉਣਾ ਚਾਹੁੰਦੇ ਉੱਦਾਂ ਦਾ ਹੀ ਟ੍ਰਿਪ ਲੱਭ ਜਾਂਦਾ। ਫਿਰ ਰੇਨਗਨ ਵਾਲਾ ਸਿਸਟਮ ਵੀ ਬਹੁਤ ਵਧੀਆ, ਉਹ ਵੀ ਤੁਸੀਂ ਲਾ ਸਕਦੇ ਹੋ। ਅਤੇ ਇਹ ਸਿਸਟਮ ਜਿਹੜੇ ਆ ਇਹ ਦੇਖੋ, ਇਹਨਾਂ ਨੂੰ ਸਮਝੋ, ਇਹਦੇ ਨਾਲ ਤੁਹਾਨੂੰ ਬਹੁਤ ਸਾਰਾ ਫਾਇਦਾ ਹੋਏਗਾ ਔਰ ਬਹੁਤ ਸਾਰੀ ਬੱਚਤ ਹੋਏਗੀ। ਅਤੇ ਦੋਸਤੋ, ਇਹ ਵੀਡੀਓ ਮੈਂ ਇਸੇ ਵਾਸਤੇ ਬਣਾਉਂਦਾ ਮੇਰੇ ਕਿਸਾਨ, ਪਾਕਿਸਤਾਨ ਦੇ ਕਿਸਾਨ ਜਿਹੜੇ ਆ ਉਹ ਖੁਸ਼ਹਾਲ ਹੋਣ, ਇਹ ਆਪਣੇ ਕਰਜ਼ਿਆਂ ਤੋਂ ਜਾਂ ਛਡਾਉਣ, ਫਸਲਾਂ ਚੰਗੀਆਂ ਲੈਣ। ਅਤੇ ਇਹ ਵੀਡੀਓ ਲਾਗੇ ਅੱਗੇ ਸ਼ੇਅਰ ਕਰਿਆ ਕਰੋ, ਜਿਸ ਦੂਸਰੇ ਦਾ ਫਾਇਦਾ ਹੋਏ। ਅੱਲਾਹ ਤਾਲਾ ਖੁਸ਼ ਰੱਖੇ, ਜਿਉਂਦੇ ਵੱਸਦੇ ਰਹੋ, ਅੱਲਾਹ ਤਾਲਾ ਤੁਹਾਨੂੰ ਬਹੁਤਾ ਬਹੁਤਾ ਦੇਵੇ। ਇਹ ਜਿਹੜੇ ਵੀ ਮੇਰੇ ਦੋਸਤ ਅੱਗੇ ਵੀਡੀਓ ਮੇਰੀ ਸ਼ੇਅਰ ਕਰਦੇ ਆ, ਅੱਲਾਹ ਉਹਨਾਂ ਦੇ ਵੀ ਭਾਗ ਲਾਵੇ, ਅੱਲਾਹ ਤਾਲਾ ਉਹਨਾਂ ਦੀਆਂ ਦੁਆਵਾਂ ਪੂਰੀਆਂ ਕਰੇ। ਖੁਦਾ ਹਾਫਿਜ਼।